ਮੈਂ ਮਨਦੀਪ ਕੌਰ, ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਾਲਰੋਡ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ, ਸਾਡਾ ਸਕੂਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਾਲਰੋਡ ਅੰਮ੍ਰਿਤਸਰ ਵੱਖ ਵੱਖ ਖੇਤਰਾਂ ਦੇ ਵਿੱਚ ਆਪਣੀਆਂ ਪ੍ਰਾਪਤੀਆਂ ਵਾਸਤੇ ਮਾਣਮੱਤੀ ਪ੍ਰਾਪਤ ਕਰ ਚੁੱਕਾ ਹੈ। ਖੇਡਾਂ ਦੇ ਵਿੱਚ ਸਾਡੀਆਂ ਪ੍ਰਾਪਤੀਆਂ ਬਹੁਤ ਵਧੀਆ ਨੇ। ਮੇਰੇ ਬੱਚੇ ਇੱਥੋਂ ਚਾਰ ਚਾਰ ਪੰਜ ਪੰਜ ਸਾਲ ਗਰਾਊਂਡ ਦੇ ਵਿੱਚ ਮਿਹਨਤ ਲਗਾ ਕੇ ਸਟੇਟ ਅਤੇ ਨੈਸ਼ਨਲ ਲੈਵਲ ਦੀਆਂ ਪ੍ਰਾਪਤੀਆਂ ਕਰਕੇ ਅੱਗੇ ਹਾਇਰ ਐਜੂਕੇਸ਼ਨ ਦੇ ਵਾਸਤੇ ਵੱਖ ਵੱਖ ਕਾਲਜਿਸ ਦੇ ਵਿੱਚ ਅਤੇ ਯੂਨੀਵਰਸਿਟੀਜ਼ ਦੇ ਵਿੱਚ ਐਡਮਿਸ਼ਨ ਲੈਂਦੇ ਨੇ। ਤੁਸੀਂ ਮੇਰੇ ਆਫਿਸ 'ਚ ਪਈਆਂ ਹੋਈਆਂ ਟਰੋਫੀਜ਼ ਵੀ ਦੇਖ ਰਹੇ ਹੋ ਕਿ ਇਹ ਬੱਚਿਆਂ ਦੀ ਮਿਹਨਤ ਦਾ ਨਤੀਜਾ ਹੈ। ਪਰੰਤੂ ਬੜਾ ਅਫਸੋਸ ਹੈ ਕਿ ਇਸ ਟਾਈਮ 'ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਵੱਲੋਂ ਜਿਹੜਾ ਕਿ ਸਪੋਰਟਸ ਕੋਟਾ ਬਹੁਤ ਲੰਬੇ ਸਮੇਂ ਤੋਂ 3% ਚੱਲ ਰਿਹਾ ਸੀ, ਉਸ ਨੂੰ ਘਟਾ ਕੇ 1% ਕਰ ਦਿੱਤਾ ਗਿਆ ਹੈ। ਮੈਂ ਖੁਦ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਟੂਡੈਂਟ ਹਾਂ। ਬਹੁਤ ਮਿਹਨਤੀ ਉੱਥੇ ਦੇ ਅਧਿਆਪਕ ਨੇ, ਬਹੁਤ ਅੱਛਾ ਕੰਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਰ ਰਹੀ ਹੈ ਔਰ ਮੇਰੀ ਆਪਣੀ ਯੂਨੀਵਰਸਿਟੀ ਹੈ। ਮੈਂ ਸਿਰਫ ਉੱਥੇ ਦੇ ਅਹੁਦੇਦਾਰਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗੀ ਕਿ ਸਾਡੇ ਬਹੁਤ ਛੋਟੇ ਛੋਟੇ ਬੱਚੇ ਜਿਹੜੇ ਕਿ ਆਮ ਪਰਿਵਾਰਾਂ ਤੋਂ ਨੇ, ਜਿਨ੍ਹਾਂ ਦੀ ਫਾਈਨੈਂਸ਼ੀਅਲ ਬੈਕਗ੍ਰਾਊਂਡ ਕੋਈ ਬਹੁਤ ਵਧੀਆ ਨਹੀਂ ਹੈ, ਅਸੀਂ ਉਹਨਾਂ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਵਾਸਤੇ ਇੱਕ ਮੌਕਾ ਕ੍ਰੀਏਟ ਕਰ ਰਹੇ ਹਾਂ। ਅਗਰ ਐਡਮਿਸ਼ਨ ਦੇ ਵਿੱਚ ਜਾਂ ਜੌਬਸ ਦੇ ਵਿੱਚ ਖਿਡਾਰੀਆਂ ਦਾ ਕੋਟਾ ਘਟਾਇਆ ਜਾਂਦਾ ਹੈ ਤਾਂ ਵਿਦਿਆਰਥੀਆਂ ਦਾ ਖੇਡ ਦੇ ਵਿੱਚ ਇੰਟਰਸਟ ਖਤਮ ਹੋ ਜਾਏਗਾ, ਬੱਚੇ ਗੇਮ ਆਪਟ ਨਹੀਂ ਕਰਨਗੇ ਅਤੇ ਜਿਹੜੇ ਰਿਜ਼ਲਟ ਸਾਨੂੰ ਬੱਚਿਆਂ ਕੋਲੋਂ ਸਪੋਰਟਸ 'ਤੇ ਮਿਲ ਰਹੇ ਨੇ ਉਹ ਨਹੀਂ ਮਿਲਣਗੇ। ਸਿਰਫ ਬੱਚਿਆਂ ਦੇ ਹਿੱਤ ਨੂੰ ਵੇਖਦੇ ਹੋਏ ਮੈਂ ਇਹ ਬੇਨਤੀ ਕਰਦੀ ਹਾਂ ਕਿ ਇਹ ਕੋਟਾ ਘਟਾਇਆ ਨਾ ਜਾਵੇ। ਇਹ 3% ਜਿਹੜਾ ਕੋਟਾ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਉਹ 3% ਕੋਟਾ ਬਰਕਰਾਰ ਰੱਖ ਕੇ ਸਾਡੇ ਬੱਚਿਆਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਅਤੇ ਮੈਂ ਆਸ ਕਰਦੀ ਹਾਂ ਕਿ ਅਹੁਦੇਦਾਰ ਸਾਡੀ ਜੈਨੂਇਨਿਟੀ ਨੂੰ ਸਮਝਦੇ ਹੋਏ ਆਪਣੇ ਫੈਸਲੇ 'ਤੇ ਇੱਕ ਵਾਰੀ ਜ਼ਰੂਰ ਦੁਬਾਰਾ ਸੋਚਣਗੇ। ਧੰਨਵਾਦ। ਬਿਲਕੁਲ ਜੀ, ਜਿਸ ਦਿਨ ਦੀ ਇਹ ਗੱਲ ਮੇਰੇ ਸਪੋਰਟਸ ਦੇ ਖਿਡਾਰੀਆਂ ਨੇ ਸੁਣੀ ਹੈ, ਉਹਨਾਂ ਦਾ ਮਨੋਬਲ ਬਹੁਤ ਡਿੱਗਿਆ ਹੋਇਆ, ਉਹਨਾਂ ਨੂੰ ਨਜ਼ਰ ਕੁਛ ਨਹੀਂ ਆ ਰਿਹਾ ਕਿ ਅਸੀਂ ਅੱਗੋਂ ਲਾਈਫ ਦੇ ਵਿੱਚ ਕੀ ਕਰਨਾ ਹੈ। ਅਤੇ ਸਾਡਾ ਯੂਥ ਤਾਂ ਆਲਰੇਡੀ ਬੜਾ ਫਰਸਟ੍ਰੇਟਿਡ ਹੈ। ਅਗਰ ਅਸੀਂ ਅੰਤਰਰਾਸ਼ਟਰੀ ਪੱਧਰ 'ਤੇ ਵੀ ਵੇਖਦੇ ਹਾਂ ਤਾਂ ਸਾਡੀ ਇੰਡੀਆ ਦੀ ਪੋਜੀਸ਼ਨ ਜਿਹੜੀ ਹੈ ਉਹ ਕੋਈ ਕੁਛ ਗੇਮਸ ਦੇ ਵਿੱਚ ਤਾਂ ਬਹੁਤ ਅੱਛੀ ਹੈ ਪਰ ਬਾਕੀ ਦੀਆਂ ਗੇਮਸ ਦੇ ਵਿੱਚ ਪਛੜ ਰਹੇ ਹਾਂ ਅਸੀਂ। ਅਤੇ ਜੇ ਅਸੀਂ ਸਕੂਲ ਪੱਧਰ 'ਤੇ ਇਸ ਲੈਵਲ ਨੂੰ ਅਚੀਵ ਕਰਨ ਦੇ ਵਾਸਤੇ ਇੰਨੇ ਯਤਨਸ਼ੀਲ ਹਾਂ ਤਾਂ ਕਾਲਜਿਸ ਅਤੇ ਯੂਨੀਵਰਸਿਟੀਜ਼ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ। ਬਿਲਕੁਲ ਜੀ, ਜਿਸ ਤਰ੍ਹਾਂ ਅਸੀਂ ਇਹ ਮੰਨਦੇ ਹਾਂ ਕਿ ਪੰਜਾਬ ਦਾ ਜਿਹੜਾ ਯੂਥ ਹੈ, ਲੜਕੇ ਖਾਸ ਕਰਕੇ, ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੇ ਨੇ ਅਤੇ ਸਾਡੀਆਂ ਸਰਕਾਰਾਂ ਯਤਨ ਕਰ ਰਹੀਆਂ ਨੇ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਗਾਇਆ ਜਾਵੇ। ਕੱਲ੍ਹ ਹੀ ਅਸੀਂ ਦੇਖ ਰਹੇ ਸੀ ਨਿਊਜ਼ 'ਚ ਕਿ SGPC ਨੇ ਵੱਖ ਵੱਖ ਅਕੈਡਮੀਜ਼ ਦੇ ਵਿੱਚ ਹਾਕੀ ਦੇ ਟ੍ਰਾਇਲਸ ਰੱਖੇ ਹੋਏ ਨੇ। ਉਹ ਅਗਰ ਉਹ ਇਹ ਕੋਸ਼ਿਸ਼ ਕਰ ਸਕਦੇ ਆ ਕਿ ਬੱਚਿਆਂ ਨੂੰ ਖੇਡਾਂ 'ਚ ਮਸਰੂਫ ਕਰਕੇ ਅਤੇ ਗਲਤ ਅਲਾਮਤਾਂ ਤੋਂ ਬਚਾਇਆ ਜਾ ਸਕੇ, ਯੂਨੀਵਰਸਿਟੀਜ਼ ਨੂੰ ਵੀ ਇਸ ਗੱਲ 'ਚ ਸਾਡਾ ਸਾਥ ਦੇਣਾ ਚਾਹੀਦਾ ਕਿ ਜੇ ਬੱਚੇ ਇੱਥੋਂ ਅਸੀਂ ਤਿਆਰ ਕਰਕੇ ਭੇਜ ਰਹੇ ਹਾਂ ਤਾਂ ਉਹਨਾਂ ਨੂੰ ਯੂਨੀਵਰਸਿਟੀ ਦਾਖਲਾ ਲੈਣ ਦਾ ਇੱਕ ਮੌਕਾ ਜ਼ਰੂਰ ਮਿਲਣਾ ਚਾਹੀਦਾ। ਮੈਂ ਬਲਵਿੰਦਰ ਕੌਰ, DPE ਮਾਰੋਡ ਸਕੂਲ ਅੰਮ੍ਰਿਤਸਰ ਤੋਂ। ਸਰ, ਇਹ ਤਾਂ ਬਹੁਤ ਹੀ ਮਾੜਾ ਸਰਕਾਰ ਦਾ ਫੈਸਲਾ ਆ। ਇੱਕ ਬੰਨੇ 'ਤੇ ਸਰਕਾਰ ਜਿਹੜੀ ਆ ਨਵੀਂ ਨੀਤੀ ਬਣਾ ਰਹੀ ਆ ਕਿ ਬੱਚਿਆਂ ਨੂੰ ਸਵੇਰੇ ਅਤੇ ਸ਼ਾਮ ਜਿਹੜਾ ਆ ਉਹ ਪ੍ਰੈਕਟਿਸ ਕਰਵਾਈ ਜਾਵੇ ਖੇਡਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਮੈਡਲ ਜਿਹੜੇ ਆ ਹੋਰ ਵੱਧ ਤੋਂ ਵੱਧ ਆ ਸਕਣ। ਦੂਜੇ ਪਾਸੇ ਯੂਨੀਵਰਸਿਟੀਆਂ ਦਾ ਇਹ ਫੈਸਲਾ ਜਿਹੜਾ ਕੋਟਾ ਘਟਾਉਣ ਦਾ ਆ ਉਹ ਬਹੁਤ ਹੀ ਮੰਦਭਾਗਾ ਆ। ਇਸ ਤਰ੍ਹਾਂ ਬੱਚੇ ਜਿਹੜੇ ਆ ਉਹ ਡਾਵਾਂਡੋਲ ਹੋ ਜਾਂਦੇ ਆ। ਬੱਚਿਆਂ ਨੂੰ ਲੱਗਦਾ ਹੈ ਕਿ ਸਾਨੂੰ ਅੱਗੇ ਜਾ ਕੇ ਜਿਹੜਾ ਆ ਕੋਟਾ ਘਟਣ ਦੇ ਨਾਲ ਸੀਟਾਂ ਨਹੀਂ ਮਿਲਣਗੀਆਂ। ਜਿਹੜੇ ਬੱਚੇ ਵਿਚਾਰੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਗਰਾਊਂਡਾਂ ਦੇ ਵਿੱਚ ਮਿਹਨਤ ਕਰਦੇ ਨੇ, ਉੱਪਰੋਂ ਪੜ੍ਹਾਈ ਵੀ ਇੰਨੀ ਸਖਤ ਜਿਹੜੀ ਕਰਦੇ ਨੇ, ਅਤੇ ਜਦੋਂ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਕੋਟਾ ਘਟਣ ਕਰਕੇ ਸੀਟਾਂ ਨਹੀਂ ਮਿਲਣਗੀਆਂ ਅਤੇ ਉਹ ਜਿਹੜੇ ਆ ਉਹਨਾਂ ਦਾ ਰੁਝਾਨ ਖੇਡਾਂ ਵਿੱਚ ਘੱਟ ਜਾਵੇਗਾ। ਉਹ ਤਾਂ ਸਰ ਹੈ ਹੀ ਆ ਕਿ ਜੇ ਸਪੋਰਟਸ ਵਿੱਚ ਬੱਚੇ ਜਿਹੜੇ ਆ ਭਾਗ ਨਹੀਂ ਲੈਣਗੇ ਅਤੇ ਉਹਨਾਂ ਦਾ ਨਸ਼ਿਆਂ ਵੱਲ ਰੁਝਾਨ ਜਿਹੜਾ ਆ ਉਹ ਜ਼ਿਆਦਾ ਜਾਏਗਾ। ਵਿਹਲਾ ਮਨ ਤਾਂ ਵੈਸੇ ਹੀ ਸ਼ੈਤਾਨ ਦਾ ਘਰ ਹੁੰਦਾ ਆ, ਅਤੇ ਜਦੋਂ ਬੱਚੇ ਵਿਹਲੇ ਹੋਣਗੇ ਤਾਂ ਉਹਨਾਂ ਨੇ ਨੈਚੁਰਲੀ ਆ ਕਿ ਜਿਹੜਾ ਉਹ ਗਲਤ ਕੰਮਾਂ ਵੱਲ ਜਾਂ ਨਸ਼ਿਆਂ ਵੱਲ ਜਿਹੜਾ ਉਹ ਜ਼ਿਆਦਾ ਜਾਣਗੇ। ਮੈਂ ਤਾਂ ਸਰਕਾਰ ਨੂੰ ਅਤੇ ਯੂਨੀਵਰਸਿਟੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਸਗੋਂ ਕੋਟਾ ਘਟਾਉਣਾ ਨਹੀਂ ਚਾਹੀਦਾ, ਵਧਾਉਣਾ ਚਾਹੀਦਾ ਹੈ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਖਿਡਾਰੀ ਜਿਹੜੇ ਸਾਡੇ ਪੰਜਾਬ ਵਿੱਚ ਪੈਦਾ ਹੋ ਸਕਣ, ਕਿਉਂਕਿ ਉਹਨਾਂ ਨੂੰ ਆਸ ਹੋਵੇ ਕਿ ਸਾਨੂੰ ਜਿਹੜਾ ਆ ਅੱਗੋਂ ਪੜ੍ਹਾਈ ਜਿਹੜੀ ਆ ਈਜ਼ੀਲੀ ਸੀਟਾਂ ਮਿਲ ਜਾਣੀਆਂ ਨੇ ਨੌਕਰੀਆਂ ਵਿੱਚ ਵੀ ਅਤੇ ਯੂਨੀਵਰਸਿਟੀਆਂ ਵਿੱਚ ਵੀ।
ਮੈਮ ਗਗਨਦੀਪ ਕੌਰ ਹੈ ਮੈਂ ਮਾਲ ਰੋਡ ਗਰਲਸ ਸਕੂਲ ਵਿੱਚ ਪੜ੍ਹਦੀ ਹਾਂ ਇਹ ਬਿਲਕੁਲ ਗਲਤ ਫੈਸਲਾ ਲਿਆ ਹੈ ਸਰਕਾਰ ਨੇ ਸਰਕਾਰ ਨੂੰ ਕੋਟਾ ਘਟਾਉਣਾ ਨਹੀਂ ਚਾਹੀਦਾ ਸਗੋਂ ਵਧਾਉਣਾ ਚਾਹੀਦਾ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਖਿਡਾਰੀ ਪੰਜਾਬ ਦੇ ਉੱਭਰ ਸਕਣ ਇਸ ਤਰ੍ਹਾਂ ਕਰਨ ਨਾਲ ਸਰਕਾਰ ਦਾ ਇਹ ਫੈਸਲਾ ਬਹੁਤ ਗਲਤ ਹੈ ਅਤੇ ਕਈ ਖਿਡਾਰੀ ਖੇਡਾਂ ਛੱਡ ਵੀ ਸਕਦੇ ਹਾਂ ਮੈਂ ਵਾਲੀਬਾਲ ਦੀ ਪਲੇਅਰ ਹਾਂ ਸਾਡੀ ਪ੍ਰੈਕਟਿਸ ਸਵੇਰੇ 5 ਵਜੇ ਤੋਂ ਹੁੰਦੀ ਆ ਅਤੇ ਸ਼ਾਮੀ ਵੀ ਆਪਾਂ ਰਾਤ 8 ਵਜੇ ਤੱਕ ਪ੍ਰੈਕਟਿਸ ਕਰਦੇ ਹਾਂ ਸਾਡੀ ਮਿਹਨਤ ਨੂੰ ਫਾਲਤੂ ਨਾ ਸਮਝਿਆ ਜਾਵੇ ਅਤੇ ਵੱਧ ਤੋਂ ਵੱਧ ਕੋਟਾ ਵਧਾਉਣਾ ਚਾਹੀਦਾ ਸਰਕਾਰ ਦਾ ਇਹ ਫੈਸਲਾ ਗਲਤ ਹੈ ਕੋਟਾ ਘਟਾਉਣ ਵਾਲਾ ਸਰਕਾਰ ਨੂੰ ਕੋਟਾ ਘਟਾਉਣਾ ਨਹੀਂ ਚਾਹੀਦਾ ਸਤਿ ਸ਼੍ਰੀ ਅਕਾਲ ਮੇਰਾ ਨਾਮ ਮੋਨਿਕਾ ਮੈਂ ਇੱਕ ਹਾਕੀ ਦੀ ਪਲੇਅਰ ਹਾਂ ਅਤੇ ਮੈਂ ਇੱਕ ਯੂਨੀਵਰਸਿਟੀ ਵਿੱਚ ਦਾਖਲਾ ਲੈਣਾ ਚਾਹੁੰਦੀ ਸੀ ਜਿਸ ਕਾਰਨ ਮੈਨੂੰ ਉੱਥੇ ਐਡਮਿਸ਼ਨ ਨਹੀਂ ਮਿਲੀ ਜੋ ਉੱਧਰ ਦੀ ਯੂਨੀਵਰਸਿਟੀ ਵਿੱਚ ਜੋ ਇੱਕ ਦਾਖਲਾ ਉਹਨਾਂ ਨੇ ਕਟਵਾਇਆ ਵਾ ਜੋ ਉਹਨਾਂ ਨੇ ਕੀਤਾ ਵਾ ਕਿ ਉਹਨਾਂ ਨੇ ਜੋ ਕੋਟਾ ਆ ਉਹ 3% ਤੋਂ ਉਹਨਾਂ ਨੇ 1% ਕਰਤਾ ਜਿਸ ਕਰਕੇ ਸਾਡੇ ਸਪੋਰਟਸ ਵਾਲੇ ਜਿਹੜੇ ਬੱਚੇ ਆ ਉਹਨਾਂ ਨੂੰ ਸੁਣ ਕੇ ਬਹੁਤ ਜਿਹੜੀ ਠੇਸ ਪਹੁੰਚੀ ਆ ਸੋ ਮੇਰੀ ਇਹ ਬੇਨਤੀ ਆ ਕਿ ਇਹ ਜੋ ਉਹਨਾਂ ਨੇ ਕੀਤਾ ਅਤੇ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਠੀਕ ਕੀਤਾ ਜਾਵੇ ਅਤੇ ਸਾਡੇ ਸਪੋਰਟਸ ਵਾਲਿਆਂ ਨਾਲ ਨਾਲ ਜੋ ਨਾਇਨਸਾਫੀ ਹੋਈ ਆ ਉਹ ਨਾ ਕੀਤੀ ਜਾਵੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਆ ਟੌਪ ਮੋਸਟ ਸਪੋਰਟਸ ਯੂਨੀਵਰਸਿਟੀ ਆਪਾਂ ਕਹਿ ਸਕਦੇ ਹਾਂ ਪੂਰੇ ਇੰਡੀਆ ਦੇ ਵਿੱਚ ਜਿਹਦਾ ਇੱਕ ਆਪਣਾ ਇੱਕ ਨਾਂ ਆ ਖੇਡਾਂ ਦੇ ਵਿੱਚ ਸਾਡੇ ਮਾਣਯੋਗ ਵਾਈਸ ਚਾਂਸਲਰ ਨਵੇਂ ਜਿਹੜੇ ਜਿਨ੍ਹਾਂ ਨੇ ਸਾਲ ਪਹਿਲਾਂ ਜੁਆਇਨ ਕੀਤਾ ਉਹਨਾਂ ਦਾ ਬੜਾ ਹੀ ਇੱਕ ਪੋਜ਼ਿਟਿਵ ਐਟੀਟਿਊਡ ਆ ਸਪੋਰਟਸ ਦੇ ਪ੍ਰਤੀ ਉਹ ਨਹੀਂ ਚਾਹੁੰਗੇ ਕਿ ਅਸੀਂ ਸਪੋਰਟਸ ਨੂੰ ਪਿੱਛੇ ਤੱਕੀਏ ਉਹਨਾਂ ਦਾ ਬੜਾ ਸਾਨੂੰ ਵੱਡਾ ਹੁੰਗਾਰਾ ਹੈ ਕਿ ਸਪੋਰਟਸ ਨੂੰ ਅਸੀਂ ਪ੍ਰਮੋਟ ਕਰਨਾ ਹੈ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੀ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਸਾਡਾ ਐਨੂਅਲ ਸਪੋਰਟਸ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕਰਵਾਇਆ ਹੈ ਜਿਹਦੇ 'ਚ ਤਕਰੀਬਨ 2 ਕਰੋੜ ਦੇ ਕਰੀਬ ਜਿਹੜੇ ਆ ਬੱਚਿਆਂ ਨੂੰ ਅਸੀਂ ਪ੍ਰਾਈਜ਼ ਮਨੀ ਡਿਸਟ੍ਰੀਬਿਊਟ ਕੀਤਾ ਹੈ ਜਿਨ੍ਹਾਂ ਨੇ ਵੱਖ ਵੱਖ ਖੇਤਰਾਂ ਦੇ ਵਿੱਚ ਸਪੋਰਟਸ ਦੇ ਖੇਤਰਾਂ ਵਿੱਚ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਇੰਟਰ ਯੂਨੀਵਰਸਿਟੀ ਪੱਧਰ ਦੇ ਉੱਤੇ ਜਿਨ੍ਹਾਂ ਨੇ ਮੱਲਾਂ ਮਾਰੀਆਂ ਸੀ ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕੋਟਾ ਘਟਾਉਣ ਦੀ ਉਹ ਹੋ ਸਕਦਾ ਵੀ ਐਜ਼ ਪਰ ਦੀ ਕੋਈ ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਐਜ਼ ਪਰ ਦੀ ਡਾਇਰੈਕਸ਼ਨਸ ਆਫ ਗਵਰਨਮੈਂਟ ਚੱਲਦੀ ਹੈ ਪੰਜਾਬ ਗਵਰਨਮੈਂਟ ਦੇ ਹੋ ਸਕਦਾ ਉਹਨਾਂ ਕੀਤਾ ਹੋਵੇ ਮੈਨੂੰ ਉਸ ਬਾਰੇ ਨਹੀਂ ਪਰ ਮੈਂ ਇੱਕ ਚੀਜ਼ ਜ਼ਰੂਰੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੇ ਕੋਲ ਜਿਹੜੇ ਫੈਕਟਸ ਐਂਡ ਫਿਗਰਸ ਮੈਂ ਸਮਝਦਾ ਅਪਰੋਕਸੀਮੇਟ ਦੇ ਤੌਰ 'ਤੇ ਸਾਡੇ ਕੋਲ ਟੋਟਲ ਕੋਰਸ ਯੂਨੀਵਰਸਿਟੀ ਦੇ 165 ਦੇ ਕਰੀਬ ਚੱਲ ਰਿਹਾ ਟੋਟਲ ਸੀਟਾਂ ਉਹਦੇ 'ਚ 5,797 ਸੀਟਾਂ ਨੇ ਸਪੋਰਟਸ ਰਿਜ਼ਰਵੇਸ਼ਨ ਜਿਹੜੀ 174 ਨੂੰ ਦਿੱਤੀ ਜਾਂਦੀ ਸੀ ਪਰ ਉਹਦੇ 'ਚ ਜੇ ਤੁਸੀਂ 1% ਕਹਿੰਦੇ ਲੈਸ ਕਰਕੇ 58 ਵੀ ਰਹਿ ਜਾਂਦੀ ਆ ਸਾਡੇ ਕੋਲ ਜਿਹੜੇ 162 ਕੋਰਸ ਨੇ ਫਿਜ਼ੀਕਲ ਐਜੂਕੇਸ਼ਨ ਦਾ ਇਹ ਛੱਡ ਕੇ ਗੱਲ ਕਰੀਏ ਅਤੇ ਹਰ ਇੱਕ ਕੋਰਸ ਦੇ ਵਿੱਚ ਮਾਣਯੋਗ ਡੀਸੀ ਸਾਹਿਬ ਨੇ 2 ਸੀਟਾਂ ਐਕਸਟਰਾ ਸਪੋਰਟਸ ਵਾਸਤੇ ਰੱਖ ਦਿੱਤੀਆਂ ਜਿਨ੍ਹਾਂ ਦੀ ਐਡਮਿਸ਼ਨ ਜਿਹੜੀ ਆ ਸਪੋਰਟਸ ਕਰਕੇ ਹੀ ਉਹਨਾਂ ਐਡਮਿਸ਼ਨ ਕੀਤੀ ਜਾਊਗੀ ਅਤੇ ਰਾਦਰ ਦੈਨ ਦਿਸ ਜਿਹੜਾ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਉਹਦੇ ਹਰ ਇੱਕ ਕੋਰਸ ਦੇ ਵਿੱਚ 20 ਸੀਟਾਂ ਐਕਸਟਰਾ ਕਰ ਦਿੱਤੀਆਂ ਗਈਆਂ ਜਿਨ੍ਹਾਂ ਦੀ ਐਡਮਿਸ਼ਨ ਵੀ ਇੱਥੇ ਜਿਹੜੀ ਆ ਫਰੀ ਔਫ ਕੋਸਟ ਕੀਤੀ ਜਾਊਗੀ ਉਹਨਾਂ ਤੋਂ ਬਿਨਾਂ ਕੋਈ ਫੀਸ ਲਏ ਅਤੇ ਜੇ ਆਪਾਂ ਟੋਟਲ ਇਸ ਚੀਜ਼ ਨੂੰ ਲਾ ਕੇ ਚੱਲੀਏ ਤਾਂ 384 ਜੇ 58% ਦੇ ਹਿਸਾਬ ਨਾਲ ਲੈ ਕੇ ਚੱਲੀਏ ਤਾਂ 60 ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੇ ਲੈ ਕੇ ਚੱਲੀਏ ਤਾਂ 502 ਦੇ ਕਰੀਬ ਜਿਹੜੀਆਂ ਸਪੋਰਟਸ ਸੀਟਾਂ ਜਿਹੜੀਆਂ ਨੇ ਬਣਦੀਆਂ ਨੇ ਜਦਕਿ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ 174 ਜਿਹੜੀਆਂ ਸੀਟਾਂ ਨੇ ਉਹ ਸਪੋਰਟਸ ਵਾਸਤੇ ਰੱਖ ਰਹੀ ਸੀ 174 ਘਟਾਈਆਂ ਗਈਆਂ ਨੇ ਮੈਨੂੰ ਨਹੀਂ ਸਮਝ ਆ ਰਹੀ ਵੀ 502 ਜਿਹੜਾ ਆ 174 ਤੋਂ ਘੱਟ ਹੁੰਦਾ ਕਿ ਵੱਧ ਹੁੰਦਾ ਇਸ ਕਰਕੇ ਯੂਨੀਵਰਸਿਟੀ ਜਿਹੜੀ ਆ ਬੜਾ ਹੀ ਪੋਜ਼ਿਟਿਵ ਤਰੀਕੇ ਨਾਲ ਸਪੋਰਟਸ ਨੂੰ ਪ੍ਰਮੋਟ ਕਰਨ ਵਾਸਤੇ ਲੱਗੀ ਆ ਅਤੇ ਅਸੀਂ ਵੈਲਕਮ ਕਰਦੇ ਹਾਂ ਜਿਹੜਾ ਵੀ ਬੱਚਾ ਕੋਈ ਐਕਸਟਰਾ ਆਰਡਨਰੀ ਵਧੀਆ ਪਲੇਅਰ ਸਾਡੇ ਕੋਲ ਕੋਚਿੰਗ ਲੈਣ ਲਈ ਸਾਡੇ ਕੋਲ ਇੱਥੇ ਪ੍ਰੈਕਟਿਸ ਕਰਨ ਲਈ ਆਉਣਾ ਚਾਹੁੰਦਾ ਸਟੱਡੀ ਕਰਨ ਲਈ ਆਉਣਾ ਚਾਹੁੰਦਾ ਅਸੀਂ ਆਲਵੇਜ਼ ਉਹਨੂੰ ਵੈਲਕਮ ਕਰਦੇ ਹੋਏ ਹਰ ਇੱਕ ਫੈਸਿਲਿਟੀ ਦੇਵਾਂਗੇ ਸਪੋਰਟਸ ਹੋਸਟਲ ਨੇ ਸਾਡੇ ਕੋਲ ਬਣੇ ਸਪੈਸ਼ਲੀ ਫੋਰ ਆਊਟਸਟੈਂਡਿੰਗ ਸਪੋਰਟਸ ਪਰਸਨਸ ਅਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰੀਆਂ ਜਾਂਦੀਆਂ ਇਹਨਾਂ ਦੀ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ ਡਾਇਟ ਬਣੀ ਦਿੱਤੀ ਜਾਂਦੀ ਆ ਅਤੇ ਕੋਟਾ ਘਟਾਉਣ ਦੀ ਮੈਨੂੰ ਨਹੀਂ ਗੱਲ ਸਮਝ ਆਉਂਦੀ ਮੇ ਬੀ ਹੋ ਸਕਦਾ ਗਲਤ ਫਹਿਮੀ ਵੀ ਲੱਗੀ ਹੋਵੇ ਜਾਂ ਕੋਈ ਹੋ ਸਕਦਾ ਪੰਜਾਬ ਗੌਰਮੈਂਟ ਦੀਆਂ ਪੋਲਿਸੀਜ਼ ਦੇ ਵਿੱਚ ਕੋਈ ਚੇਂਜ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਪਣੇ ਤੌਰ 'ਤੇ ਕੋਈ ਇੱਦਾਂ ਕੋਟਾ ਘਟਾ ਵਧਾ ਨਹੀਂ ਸਕਦੀ ਇਹ ਤਾਂ ਕੋਟਾ ਵਧਾਇਆ ਗਿਆ 502 ਸੀਟਾਂ ਜਿਹੜੀਆਂ 174 ਤੋਂ 502 ਕੀਤੀਆਂ ਗਈਆਂ ਮੈਨੂੰ ਲੱਗਦਾ ਕਿ ਇਹ ਸ਼ਾਇਦ ਉਹਨਾਂ ਨੂੰ ਕੋਈ ਗਲਤ ਫਹਿਮੀ ਹੋਈ ਆ